ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਪਜੀ ਸਾਹਿਬ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਈ ਜੇ ਲਾਇ ਰਹਾ ਲਿਵਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਹਿ ਸਿਆਨ ਪਾ ਲਖ ਹੋਏ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ। ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ। ਹੁਕਮੈ ਜੇ ਬੁਝੈ ਤਾਂ ਹਉਮੈ ਕਹਿ ਨਾ ਕੋਇ। ਗਾਵੈ ਕੋ ਤਾਨ ਹੋਵੈ ਕਿਸੈ ਤਾਨ। ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥ ਨਾ ਕਥੀ ਨਾ ਆਵੈ ਟੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ ਨਾਨਕ ਵਿਗਸੈ ਵੇ ਪਰਵਾਹ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕੇ ਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ। ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰ ਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿ ਨਾ ਕਥਨ ਨਾ ਜਾਈ। ਗੁਰਾ ਇਕ ਦੇਹ 부ਝਾਈ ਸਭਨਾ ਜੀਆਂ ਕਾ। ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੀ। ਜੇ ਤੀਸਰੀ ਟੁਪਾਈ ਵੇਖਾ ਵਿਣ ਕਰਮਾ ਕੇ ਮਿਲੈ ਲਈ। ਮਤ ਵਿਚ ਰਤਨ ਜਵਾਹਰ ਮਾਨਕ। ਜੇ ਇਕ ਗੁਰ ਕੀ ਸਿਖ ਸੁਣੀ। ਗੁਰਾ ਇਕ ਦੇਹ 부ਝਾਈ ਸਭਨਾ ਜੀਆਂ ਕਾ। ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰਿਆ ਰਜਾ ਹੋਰ ਦਸੂਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੈ ਸਭ ਕੋਈ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇਹ। ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ। ਗੁਣਵੰਤਿਆ ਗੁਣ ਦੇ ਤੇਹਾ ਕੋਈ ਨਾ ਸੁਝਈ। ਜੇ ਤਿਸ ਗੁਣ ਕੋਇ ਕਰੇ। ਸੁਣੈ ਸਿਧ ਪੀਰ ਸੁਰਨਾ ਸੁਣੈ ਧਰਤ ਧਵਲ ਆਕਾਸ। ਸੁਣੈ ਦੀਪ ਲੋ ਪਾਤਾਲ। ਸੁਣੈ ਪੋਹਿ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵੇਗਾ। ਸੁਣੈ ਦੁਖ ਪਾਪ ਕਾ ਨਾਸ। ਸੁਣੈ ਈਸ਼ਰ ਬ੍ਰਹਮਾ ਇੰਦ। ਸੁਣੈ ਮੁਖ ਸਲਾਹਨ ਮੰਦ। ਸੁਣੈ ਜੋਗ ਜੁਗਤ ਤਨ ਭੇਦ। ਸੁਣੈ ਸਾਸਤ ਸਿਮਰਤ ਵੇਦ। ਨਾਨਕ ਭਗਤਾਂ ਸਦਾ ਵੇਗਾ। ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ। ਸੁਣੈ ਅਠ ਛਠ ਕਾ ਇਸਨਾਨ। ਸੁਣੈ ਪੜ ਪੜ ਪਾਵੈ ਮਾਨ। ਸੁਣੈ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵੇਗਾ। ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਰਾ ਗੁਨਾ ਕੇ ਗਾ। ਸੁਣੈ ਸੇਖ ਪੀਰ ਪਾਤਸ਼ਾਹ। ਸੁਣੈ ਅੰਧੇ ਪਾਵੈ ਰਾਹ। ਸੁਣਿਆ ਹਾਥ ਵੈਸ ਗਾਹ। ਨਾਨਕ ਭਗਤਾਂ ਸਦਾ ਵੇਗਾ। ਸੁਣੈ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ ਕੇ। ਜੇ ਕੋ ਕਹਿ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ। ਮੰਨੇ ਕਾ ਬੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੁਰਤ ਹੋਵੈ ਮਨ ਬੁੱਧ। ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਝੋਟਾ ਨਾ ਖਾਏ। ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਮਾਰਗ ਠਾਕ ਨਾ ਪਾਏ। ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ। ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਪਾਵੈ ਮੋਖ ਦੁਆਰ। ਮੰਨੈ ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ ਮੰਨੈ ਨਾਨਕ ਪਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ। ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਪੰਚੈ ਸੋਹਿ ਰਾਜਾਨ ਪੰਚਕਾ ਗੁਰ ਏਕ ਧਿਆਨ। ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਣੈ ਨਾਹੀ ਸੁਮਾਰ। ਧੌਲ ਧਰਮ ਦਿਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ ਧਵਲਾ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ ਸਭਨਾ ਲਿਖਿਆ ਗੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਨ ਸਵਾਲ ਲਹਿਰੂ ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ ਤਿਸ ਤੇ ਹੋਇ ਲਖ ਦਰਿਆਉ। ਕੁਦਰਤ ਕਵਣ ਕਾਹੂ ਵਿਚਾਰ ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਵ ਅਸੰਖ ਪੂਜਾ ਅਸੰਖ ਤਪਤਾਵ। ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਮੋਹ ਭਖਸਾਰ ਅਸੰਖ ਮੋਲ ਨਿਵਲਾਹਿ ਤਾਰ। ਕੁਦਰਤ ਕਵਣ ਕਾਹੂ ਵਿਚਾਰ ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ। ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵਢ ਹੱਤਿਆ ਕਮਾਹੇ। ਅਸੰਖ ਪਾਪੀ ਪਾਪ ਕਰ ਜਾਹੇ। ਅਸੰਖ ਕੂੜਿਆਰ ਕੂੜੇ ਫਿਰਾਏ। ਅਸੰਖ ਮਲੇਸ਼ ਮਲ ਭਾਖਾਏ। ਅਸੰਖ ਨਿੰਦਕ ਸਿਰ ਕਰਹਿ ਭਾਰ। ਨਾਨਕ ਨੀਚ ਕਹਿ ਵਿਚਾਰ ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਂ ਗਮ ਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਇ। ਆਖਰੀ ਨਾਮ ਆਖਰੀ ਸਲਾਹ ਆਖਰੀ ਗਿਆਨ ਗੀਤ ਗੁਣ ਗਾਹ। ਆਖਰੀ ਲਿਖਣ ਬੋਲਣ ਬਾਣ ਆਖਰਾ ਸਿਰ ਸੰਜੋਗ ਬਖਾਨ। ਜਿਨਹਿ ਲਿਖੈ ਤਿਸ ਸਰਨਾਹ ਜੇ ਫਰਮਾਏ ਤਿਵ ਤੇ ਪਾਹੇ। ਜੇਤਾ ਕੀਤਾ ਤੇਤਾ ਨਾਉ ਵਿਰਣਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਾਹੂ ਵਿਚਾਰ ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇ ਪਾਣੀ ਭਰੀਐ ਹੱਥ ਪੈਰ ਤਨ ਦੇ ਪਾਣੀ। ਧੋਤੈ ਉਤਰਸ ਖੇਹ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਪੁੰਨੀ ਪਾਪੀ ਆਖਰ ਨਾਹਿ ਕਰ ਕਰ ਕਰਨਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ ਨਾਨਕ ਹੁਕਮੀ ਆਵੋ ਜਾਹੋ। ਤੀਰਥ ਤਪ ਦਿਆ ਦਦਾਨ ਜੇ ਕੋ ਪਾਵੈ ਤਿਲ ਕਾ ਮਾਨ। ਸੁਨਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ ਬਿਨ ਗੁਣ ਕੀਤੇ ਭਗਤ ਨ ਹੋਏ। ਸਵਾਸਤ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਉ। ਕਵਣ ਸੁਵੇਲਾ ਵਖਤ ਕਵਣ ਚਿਤ ਕਵਣ ਵਾਰ। ਕਵਣ ਸੇ ਰੁਤੀ ਮਾਹੁ ਕਵਣ ਜਿਤ ਹੋਆ ਆਕਾਰ। ਵੇਲ ਨ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਨ। ਵਖਤ ਨ ਪਾਇਓ ਕਾਦੀ ਅਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨ ਜੋਗੀ ਜਾਣੈ ਰੁਤ ਮਾਹੁ ਨ ਕੋਈ। ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਲਾਹੀ ਕਿਉ ਵਰਣੇ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੇ ਏਕ ਦੂ ਏਕ ਸਿਆਣਾ। ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ ਅਗੈ ਗਿਆਨਾ ਸੋਹੈ। ਪਾਤਾਲਾ ਪਾਤਾਲ ਲਖ ਆਗਾਸਾਂ ਆਗਾਸ ਓੜ ਕੋੜ ਕਪਾਲ ਥਕੇ ਵੇਦ ਕਹਿਨ ਇਕ ਵਾਸ। ਐਸ 18 ਕਹਿਨ ਕਤੇ ਬਾਸ। ਲੋ ਇਕ ਧਾਤ ਲੇਖਾ ਹੋਏ ਤਾਂ ਲਿਖੀਐ ਲੇਖਾ ਹੋਏ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਲਾਹੀ ਸਲਾਹੇ। ਅਤੀ ਸੁਰਤ ਨ ਪਾਈਐ ਨਦੀਆਂ ਤੈ ਵਾਹ ਪਵੈ ਸਮੁੰਦ ਨ ਜਾਣੀਐ। ਸਮੁੰਦ ਸਾਥ ਸੁਲਤਾਨ ਗਿਰਹਾ ਸੇਤੀ ਮਾਲ ਧਨ। ਕੀੜੀ ਤੁਲ ਨ ਹੋਵਣੀ ਜੇ ਤਿਸ ਮਨੁ ਨ ਵਿਸਰੈ ਹੈ। ਅੰਤ ਨ ਸਿਫਤੀ ਕਹਿਣ ਨ ਅੰਤ ਅੰਤ ਨ ਕਰਣੈ ਦੇਣ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੈ ਕੀਆ ਮਨ ਮੰਤ। ਅੰਤ ਨ ਜਾਪੈ ਕੀਤਾ ਕਾਰ ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੇ ਤਾਕੇ ਅੰਤ ਨ ਪਾਹੇ ਜਾਹੇ। ਇਹੋ ਅੰਤ ਨ ਜਾਣੈ ਕੋਇ ਬਹੁਤਾ ਕਹੀਐ ਬਹੁਤਾ। ਵੱਡਾ ਸਾਹਿਬ ਊਚਾ ਥਾਉ ਊਚੇ ਉਪਰ ਊਚਾ ਨਾਉ ਏਵੜ ਊਚਾ ਹੋਵੈ ਕੋਈ ਤਿਸ ਊਚੇ ਕੋ ਜਾਣੈ ਸੋਏ। ਜੇਵੜ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨ ਤੁਮਾਇ। ਕੇਤੇ ਮੰਗੈ ਜੋਧ ਅਪਾਰ ਕੇਤੇ ਅਗਣਤ ਨਹੀਂ ਵਿਚਾਰ। ਕੇਤੇ ਖਪ ਟੁਟੈ ਵੇਕਾਰ ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਹੇ
केतिया दुख भूख सद मारे भेदा तेरी दातार बंद खलासी भाने होए हो राख न सकै कोई जे को खाए काक न पाए हो जाने जेतिया मह खाए आपे जाने आपे दे आखे से पे के जिसनु बख्शे सिव सलाह नानक पातशाही पातशाह अमल गुना अमल व्यापारी अमल भंडार अमल आवे अमल लजाए अमल पाए अमल समाय अमल धर्म अमल दीवान अमल तोल अमल परवान अमल बख्शीस अमल निशान अमल कर्म अमल फुरमान अमलो अमल आखे न जाया आखा आखरे लिवलाय आखे वेद पाठ पुराण आखे पढ़े करे विख्यान आखे बन में आखे इंद आखे गोपीत गोविंद आखे ईश्वर आखे सिद्ध आखे केते बुद्ध आखे दानव आखे देव आखे सुर नर मुंजन सेव केते आखे आखन पाए केते कह उठ जाहे ते कीते होर करे ता आख न सकै कई के जे वड भावै ते वड होए नानक जाने साचा सोय जे को आखै बोल विगाड़ता निखिए सिर गवार सोदर के हासो कर के हा जित बै सर्व संभाले वाजे नाद अनेक संखा केते बावन हारे केते राग परिस्यों के हियन केते गावन हारे गावे तुहनो पौन पाणी वै संतर गावे राजा धर्म दुआरे गावे चित गुप्त लिख जाने लिख धर्म विचारे गावे ईश्वर ब्रह्मा देवी सोन सदा सवारे गावह इंद इंदासन बैठे देवतियां दर नाले गावह सिद्ध समाधि अंदर गावन साध विचारे गावन जति सती संतोखी गावह वीर करारे गावन पंडित पढ़न रखे सिर जुग जुग वेदा नाले गावह मोहनिया मन मोहन सुरगा मछ प्याले गावन रतन उपाय तेरे 68 तीरथ नाले गावह जोत महाबल सूरा गावह खानी चारे गावै खंड मंडल बर भंडा कर रखे धारे से तुदनो गावै जो तुद भावन रते तेरे भगत रसाले होर केते गावन से मैं चितनावन नानक क्या विचारे सोई सदा सच साचा साची नाई है पी हुसी जाय न जासी रचना जिन रचाई रंगी भांति कर जिन सी माया जिन उपाय कर वेखै कीता अपना जिव तिसदी वडियाई जो तिस भावै सोई करसी हुक्म न करना जाई सो पातशाह साह पात साहिब नानक रहन रजाई मुंदा सुनतोख सरम्पा झोली ध्यान की करे विभूत खिंता काल कुवारी काया जुग डंडा परती ताय पंथी सगल जमाती मन जीता जग जीता आदेश दिशा आदेश आद अनीला नाद अनाहत जुग जुग एको वेश भुगत ज्ञान दया भंडारन घट वाजै नाद आपनाथ नाथी सब जाके रित सिदावरा साध संजोग विजोद कार चलावे लेखे आवे भाग आदेश दिशा आदेश आद अनीला नाद अनाहत जुग जुग एको वेश एका माई जुगत व्याई तिन चेले परवान एक संसारी एक भंडारी एक लाए दीवान जिव तिस भावै तिवै चलावै जिव होवै फुरमान होवे क्यों न नदर नावै बहुताय हो विडान आदेश दिशा आदेश आद अनीला नाद अनाहत जुग जुग एको वेश आसन लोय लोय भंडार जो किछ पाया सो एका वार कर वेखै सिरजनहार नानक सच्चे की साची कार आदेश दिशा आदेश आद अनीला नाद अनाद जुग जुग एको वेश एक दूजी भो लख होए लख होवे लख 20 लख गेड़ा आखिए एक नाम जगदीश एतरा पत पवड़िया चढ़िया होया की सुन गला आकाश की कीटा रीस नानक नदरी पाइया कूड़ी कूड़ा ठीस आखन जोर चुपैने जोर जोर न मंगण देन न जोर जोर न जीवन मरने जोर जोर न राज माल मन सोर जोर न सुरति ज्ञान विचार जोर न जुगति छुटै संसार जिस हाथ जोर कर वेखै सोय नानक उत्तम नीच न कोय राते रुते थिति वार पवन पानी अग्नि पाताल तिसवी धरती थाप रखी धर्मसाल तिसवी जी जुगत के रंग तिनके नाम अनेक अनंत कर्मी होए विचार सच्चा दरबार तिथै सोहन पंच परवान नदरी करम पवै निशान कच पकाई उथै पाय नानक गया जापै जाय धर्म खंड काय हो धर्म ज्ञान खंड काक हो कर्म केते पवन पानी बै संतर केते कान में हेस केते बर में घाड़त घड़िया रूप रंग के वेश केतिया कर्म भूमि मेर केते धूप देश केते चंसूर केते मंडल देश केते सिद्ध बुधनाथ केते देवी वेश केते देव दानव मुन केते रतन समुद केतिया खानी केतिया बानी केते पात नरंद केतिया सुरति सेवक केते नानक अंत न अंत
ज्ञान खंड में ज्ञान प्रचंड तिथै नाद विनोद कोड आनंद शर्म खंड की वाणी रूप तिथै घाड़त घड़िया बहुत अनुभता की अंगला कथियां ना हं जाय जे को कह पिछै पछताय तिथै घड़िया सुरत मत मन बुद्ध तिथै घड़िया सुरा सुधा की सुध ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨਾ ਕੋਈ ਹੋਰ ਤਿਥੈ ਜੋਤ ਮਹਾ ਬਸੁਰ ਤਿਨ ਮਹਿ ਰਾਮ ਰਿਹਾ ਭਰਪੂਰ ਤਿਥੈ ਸੀਤੋ ਸੀਤਾ ਮਹਿਮਾ ਮਾਹਿ ਤਾਕੇ ਰੂਪ ਨ ਕਥਨੇ ਜਾਏ ਨਾ ਓਹੇ ਮਰੈ ਨ ਠਾਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਹਿ ਤਿਥੈ ਭਗਤ ਵਸੈ ਕੇ ਲੋਕ ਰਹਿ ਆਨੰਦ ਸੱਚਾ ਮਨ ਸੋਏ ਸੱਚਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਵਰ ਭੰਡ ਜੇ ਕੋ ਕਥੈ ਅੰਤ ਨ ਤਿਥੈ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਧੀਰਜ ਸੁਨਿਆਰ ਅਹਰਣ ਮਤ ਵੇਦ ਹਥਿਆਰ ਭੋਖ ਲਾਗਣ ਤਬ ਤਾ ਭਾਂਡਾ ਭਾਵ ਅੰਮ੍ਰਿਤ ਢਾਲ ਘੜੀਐ ਸਭ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਨੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿਨੇ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਖੜੇ ਹੋ ਜਾਓ।
ਵਾਹਿਗੁਰੂ ਗੁਰੂ ਰੂਪ ਸਤ ਸੰਗ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਸੋਗਮਈ ਦਿਨ ਹੈ, ਕਿਉਂਕਿ ਸਾਡੇ ਸਤਿਕਾਰਯੋਗ ਅੰਕਲ ਜੀ ਸੂਬੇਦਾਰ ਗੁਰਮੇਲ ਸਿੰਘ ਰਾਠੌਰ ਆਪਣੀ ਸੰਸਾਰੀ ਯਾਤਰਾ ਪੂਰੀ ਕਰਦੇ ਹੋਏ ਪਿਛਲੇ ਕੁਝ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ। ਅੱਜ ਰਿਸ਼ਤੇਦਾਰ, ਮਿੱਤਰ, ਸਾਕ ਸੰਬੰਧੀ ਉਹਨਾਂ ਦੇ ਅੰਤਮ ਦਰਸ਼ਨ ਵਾਸਤੇ ਆਪਾਂ ਇਕੱਤਰ ਹੋਏ ਹਾਂ ਅਤੇ ਉਹਨਾਂ ਦੀ ਅੰਤਮ ਅਰਦਾਸ ਗੁਰੂ ਘਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੋਵੇਗੀ। ਸਾਰੇ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਜਿਸ ਤਰ੍ਹਾਂ ਦਾ ਕਿਸੇ ਦਾ ਸੰਬੰਧ ਸੀ, ਕਿਸੇ ਦੇ ਪਿਤਾ ਸਨ, ਕਿਸੇ ਦੇ ਭਰਾ ਸਨ, ਕਿਸੇ ਦੇ ਮਾਮਾ ਸਨ, ਕਿਸੇ ਦੇ ਨਾਨਾ ਸਨ, ਸੋ ਸਾਰੇ ਰਿਸ਼ਤੇਦਾਰ ਆਪੋ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਤਰ ਹੋਏ ਹਾਂ। ਹੁਣ ਮੈਂ ਬੇਨਤੀ ਕਰਾਂਗਾ ਉਹਨਾਂ ਦੇ ਗ੍ਰੈਂਡ ਚਿਲਡਰਨ ਸ਼ਰਧਾ ਦੇ ਫੁੱਲ ਭੇਟ ਕਰਨਗੇ। ਕਮਿੰਗ ਦਾ ਸਟੇਜ ਪਲੀਜ਼, ਗ੍ਰੈਂਡ ਚਿਲਡਰਨ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hello. I'm just going to start by saying my Masi and my Maserd aren't here today. We wish they were here to support us, and so we can support them. We are also missing my cousin Jyoti, who is in England, and my other cousins Navjot and Manjot, who are also stuck in New York with my Masi and Maserd. So they weren't able to be here. So I'm just going to start. This was my Nanaji. He was born in 1931, so he was going to be 91 in October, in Tyndall. He was an only child. He was hardworking. He took care of his own parents just the way his kids took care of him at the end. He went on to be married for 62 years with my Nani and having 4 kids of his own. My Nani and Nana, they were the definition of being two halves of a whole. When Nani passed away 4 years ago, you could see that he was no longer whole anymore. So, okay, मैं कोशिश करूँगी थोड़ा जिहा पंजाबी बोलने ਲਈ because ਮੈਨੂੰ ਪਤਾ ਹੈ ਸਾਰੇ ਜਣੇ ਇੰਗਲਿਸ਼ ਨਹੀਂ ਅੰਡਰਸਟੈਂਡ ਕਰਦੇ। So 2 ਸਾਲ ਪਹਿਲਾਂ ਮੈਂ ਬਸ ਸਟੋਰੀ ਦੱਸਣੀ ਸੀਗੀ ਇੱਕ ਨਾਨੀ ਬਾਰੇ
Nani was already gone, but 2 ਸਾਲ ਪਹਿਲੇ ਉਹਨਾਂ ਦੇ like ਨਾਨਾ ਦੇ ਥੋੜੇ strokes ਹੋ ਗਏ ਸੀ, so he wasn't as verbally responsive. ਅਸੀਂ ਸਾਰੇ ਬੈਠੇ ਸੀ ਟੀਵੀ ਦੇਖ ਰਹੇ ਸੀਗੇ and ਅਚਾਨਕ ਉਹ ਉੱਠ ਗਏ। ਉਸ ਟਾਈਮ ਉਹ ਵਾਕਰ ਦੇ ਨਾਲ ਤੁਰਦੇ ਸੀ, so ਵਾਕਰ ਲੈ ਕੇ ਹਾਲਵੇ ਪਾਸੇ ਚਲ ਗਏ। ਮੈਂ ਮੰਮਾ ਨੂੰ ਪੁੱਛਿਆ, ਮੰਮਾ ਕਹਿੰਦੇ ਉਹ ਤਾਂ ਵਾਸ਼ਰੂਮ ਗਏ ਹੋਣੇ ਆ। ਮੈਂ ਕਹਿੰਦੀ ਚਲੋ ਠੀਕ ਆ। ਅਸੀਂ 2 ਮਿੰਟ ਬੈਠੇ, 3 ਮਿੰਟ ਬੈਠੇ, ਕੋਈ ਸਾਊਂਡ ਵੀ ਨਹੀਂ ਆਇਆ, ਨਾ ਕੋਈ ਲਾਈਟ ਆਨ ਹੋਈ, ਨਾ ਕੋਈ ਆਵਾਜ਼ ਆਈ ਵਾਸ਼ਰੂਮ ਦੀ। ਫਿਰ ਅਸੀਂ ਦੇਖਿਆ, ਅਸੀਂ ਕਹਿੰਦੇ ਓਕੇ ਚਲੋ ਅਸੀਂ ਦੇਖਦੇ ਕਿ ਇੱਥੇ ਚਲ ਗਏ। ਫਿਰ ਅਸੀਂ ਦੇਖਿਆ ਉਹ ਰੂਮ 'ਤੇ ਬੈਠੇ ਸੀਗੇ, ਨਾਨੀ ਦਾ ਪਰਸ ਫੜ ਕੇ। 2 ਸਾਲ ਬਾਅਦ ਆਫਟਰ ਨਾਨੀ 2 ਸਾਲ ਬਾਅਦ ਕਲੋਜ਼ਟ ਤੋਂ ਪਰਸ ਚੱਕਿਆ, ਬੈੱਡ 'ਤੇ ਬੈਠੇ, ਇੱਕ ਚੀਜ਼ ਕੱਢ ਕੇ, ਲਿਪਸਟਿਕ, ਗਲਾਸਿਸ ਦਾ ਕੰਟੇਨਰ ਸੀ, ਇੱਕ ਚੀਜ਼ ਕੱਢ ਕੇ, ਕੰਘੀ, ਬਸ ਦੇਖ ਕੇ ਮਾੜਾ ਜਿਹਾ ਸਾਈਡ 'ਤੇ ਰੱਖਦੇ, ਇੱਕ ਚੀਜ਼ ਇੱਕ ਹੋਰ ਕੱਢ ਕੇ ਦੇਖ ਕੇ ਸਾਈਡ 'ਤੇ ਰੱਖਦਿਆ। ਐਂਡ ਦੈਨ ਐਂਡ 'ਤੇ ਸਾਰਾ ਕੁਛ ਚੀਜ਼ਾਂ ਮੁੱਕ ਗਈਆਂ, ਸਾਰਾ ਵਿੱਚ ਪਾ ਕੇ ਪਰਸ ਦੀ ਜ਼ਿਪ ਕਰਕੇ ਕਲੋਜ਼ਟ 'ਚ ਰੱਖ ਲਿਆ। 20 ਮਿੰਟ, ਆਈ ਥਿੰਕ ਪੂਰੇ 20 ਮਿੰਟਸ ਇੱਕ ਚੀਜ਼ ਕਰਕੇ। ਫਿਰ 2 ਸਾਲ ਬਾਅਦ ਸੀਗਾ, ਆਲਰੇਡੀ ਉਹ ਜ਼ਿਆਦਾ ਵਰਬਲੀ ਗੱਲ ਨਹੀਂ ਕਰਦੇ ਸੀਗੇ, ਫਿਰ ਵੀ ਨਾਨੀ ਉਹਨਾਂ ਦੇ ਮਨ 'ਚ ਸੀ all the time. I was so shocked at that time. After everything, he was still always thinking about her. In our culture, it's very rare ਤੁਸੀਂ ਦੇਖਦੇ ਆ ਜਿਹੜੇ ਲੋਕੀ ਆਪਣੇ ਹਸਬੈਂਡ ਜਾਂ ਵਾਈਫ ਨੂੰ ਜ਼ਿਆਦਾ ਐਕਸਪ੍ਰੈਸ ਕਰਦੇ ਆ, ਉਹ ਕਦੀ ਵੀ ਨਹੀਂ ਇਹ ਦੱਸੇਗੇ। he always ਦੱਸਦੇ ਹੁੰਦੇ ਸੀਗੇ like she is my support, she is I am who I am without her. He was very expressive, always told everybody he relied on her and her support in his life. I don't know if you can say it's love or something different than that. Even more recently, ਜਦੋਂ ਜ਼ਿਆਦਾਤਰ ਗੱਲ ਨਹੀਂ ਕਰਦੇ ਹੁੰਦੇ ਸੀਗੇ, the name Ratan Kaur was never forgotten until his very end. Besides Nana ji, Nana was very close to my mom because he saw Nani within her. By the end, he wouldn't recognize her as Rani, but he used to call her Ratan Kaur as well. And now, most importantly, I would say, is Gorak and Gaurav, but he used to call Gaurav Gorkamal. Gorkamal was the most loved, without a doubt. All of us standing here, we can say that, and no one is offended because it is true and fair. He was my Nanaji's first call in the morning, whether he needed water, help in his room, help going to the bathroom, anything. He never complained, and you could see the love for his Babaji in the calm and patient ways that he supported Nana until the very end. The feeling was mutual. Nana felt comfort around Gaurav. If Gaurav stepped out of the room for even 1 second, he would ask right away, where is he leaving? Where is he going? Call him back. The bond and relationship between them was strong and special. It is very different from the relationship that we carried with him, not saying it was any less important. But Gorkamal will always be number 1. He was a loving son. He was a loving husband, father, and grandfather. Babaji was a very loving, pure person and raised us grandchildren with his own hands. He gave us all an amazing childhood and was the perfect definition of a grandpa. Every time I would go to Summerland and sleep over, me, Gorak, and Gaurav would always sleep in his room. The bond we shared with him was like no other, and the love he gave us, that of a parent. He taught us card games and joined in with us every time we got together. Meri badi behan Jyoti aaj aa nahi sakti si, so I will be sharing some stories on her behalf. Babaji used to put Jyoti on ek lat and Mehndi on the other. Nare pauriyan chadde hunde si. He made it his responsibility to walk Jyoti to see mom and dad at Max when they used to live in Kamloops, and they'd be working every day. One day on their way to Max, Jyoti fell in a pond, and Babaji had to wash her in the tub and get all the mitti off of her. From Kamloops to Summerland, and even after my family moved to Penticton, he'd been there every step of the way. Babaji felt like home. He felt like comfort. He felt like warmth. I'll always miss him lovingly squeezing my hand until I lost circulation, which he'd always get a good laugh out of. Babaji, I'll always be your coach love.
Nanaji lived a really wonderful and vibrant life, and all of us are carrying a lot of attributes and qualities that he taught us. But one thing that we'll never forget is his smile. Everyone knows that Nani had a set of dentures, but Nanaji always refused, up until only having like 2 teeth in his mouth. But even then, he had the brightest smile in the room. He was able to warm up the entire room and just completely light it up and everyone and just be extremely inviting. Another thing that we're going to carry with us is his resilience. Through his strokes, he beat the odds and smiled and laughed through his life. Not one stroke, not two, but 4. Every time he surprised all of us and he made it through. Lastly, a couple nights ago, we asked her mom to come into the room to sum up the man that she knew as her father. And she was quick to describe Nana as a man who, even if he had $2 in his pocket, he wouldn't hesitate to give one of those away to someone in need. This highlights the giving nature that he instilled in all of us, and I think everyone here today can take that and carry it with them. Although our Babaji and I saw him as a second father. He taught us so many valuable life lessons. He taught us our multiplication tables, and on weekends he'd teach us pot. He taught us how to ride bikes, and he treated us as if we were his own kids. He would come to our soccer games with his little black foldable chair and cheer us on from the sidelines. Whether it was 30 degrees out or pouring rain, he wouldn't miss a game. We went to the park almost every day, and while we were playing, he'd start talking to the other grandparents who were there with their grandchildren, and he created a bond with them within almost 30 minutes. Most of all, he taught us to learn. He taught us to teach everyone with respect and love. And I always love and respect my Babaji. Our Babaji, Gurmail Singh Rathore. Not only a grandfather to me, not only a second father, but my best friend. You know, I had a fear growing up about him always leaving me. It would, he'd walk me to preschool, drop me off, and I'd stand there by the window crying, Babaji, don't leave me. Chhad ke na jao. He'd always come back as soon as the bell rings, waiting there for me by the door. Every time they'd go to India, same thing. Babaji, chhad ke na jao. Tears in our eyes. We'd make him feel so bad that he wouldn't want to go anymore either. Jana nahi hun, nyane naal hi rehna. Babaji, ਅਸੀਂ ਹੁਣ ਵੱਡੇ ਹੋ ਕੇ ਜਾਣਦੇ ਹਾਂ ਤੁਸੀਂ ਹਮੇਸ਼ਾ ਸਾਡੇ ਨਾਲ ਹੀ ਰਹੋਗੇ. That fear of you leaving, it was not right. Because you will always live on through our memories, the stories we share, the values you instilled in us to always love and respect everyone, no matter what. The same qualities that we will pass on to the next generation. Over the past few days, I've been feeling a lot of different feelings, but the most of which is gratitude. Thankful to have our grandpa this as long as we did, because not everyone has that blessing to know their grandparents. So we find comfort knowing you are with Dadi now.
We love you. We will miss you, and you will always be with us. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. Now, if you could all please divert your attention towards the screen as a sideshow will begin playing. ਗ੍ਰੈਂਡ ਫਾਦਰ ਦੇ ਨਾਲ ਕਿੰਨਾ ਪਿਆਰ ਸੀ, ਇਹਨਾਂ ਦੀ ਜ਼ੁਬਾਨੋਂ ਡੁੱਲ ਡੁੱਲ ਪੈਂਦਾ ਹੈ। ਆਪਾਂ ਦੇਖਿਆ ਸੁਣਿਆ ਸਾਰਿਆਂ ਨੇ। ਸੋ ਇਹ ਆਪਣੇ ਗ੍ਰੈਂਡਫਾਦਰ ਨੂੰ ਜੋ ਚਿਲਡਰਨ ਮਿਸ ਕਰਦੇ ਹਨ ਬੱਚੇ, ਇਹਨਾਂ ਦੇ ਕਹਿਣ ਤੋਂ ਭਾਵ ਵੀ ਉਹ ਬੱਚਿਆਂ ਦੇ ਨਾਲ ਬੱਚੇ ਹੋ ਕੇ ਵਿਚਰਦੇ ਸੀ, ਇਸ ਤਰ੍ਹਾਂ ਦਾ ਇਹਨਾਂ ਨਾਲ ਪਿਆਰ ਸੀ। ਸੋ ਮੈਂ ਆਪ ਜੀਆਂ ਦਾ ਬਹੁਤਾ ਟਾਈਮ ਨਾ ਲਵਾਂ। ਹੁਣ ਉਹਨਾਂ ਦੀ ਲਾਈਫ ਤੇ ਕੁਝ ਪਿਕਚਰਾਂ ਉਹਨਾਂ ਦੀ ਲਾਈਫ ਬਾਰੇ ਦਿਖਾਈਆਂ ਜਾਣਗੀਆਂ। ਉਸ ਤੋਂ ਉਪਰੰਤ ਫਿਰ ਅਗਲਾ ਸਮਾਚਾਰ ਤੁਹਾਨੂੰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਅੰਤਮ ਦਰਸ਼ਨ ਅੰਕਲ ਜੀ ਉਹਨਾਂ ਦੇ ਕਰਵਾਏ ਜਾਣਗੇ। ਬੇਨਤੀ ਹੈ ਕਿ ਬੈਕ ਤੋਂ ਪਿਛਲੇ ਪਾਸਿਓਂ ਆਪਾਂ ਸ਼ੁਰੂ ਕਰਾਂਗੇ ਅੰਤਮ ਦਰਸ਼ਨਾਂ ਵਾਸਤੇ। ਓਪਨ ਦਾ ਡੋਰ ਪਲੀਜ਼। ਐਂਡ children and son ਭਾਈ ਪਰਮਜੀਤ ਸਿੰਘ, ਭਾਈ ਰਵਿੰਦਰ ਸਿੰਘ ਇੱਧਰ ਅਗਲੇ ਪਾਸੇ ਆ ਜਾਣ ਤੇ ਸੰਗਤ ਦਰਸ਼ਨ ਕਰਕੇ ਪਿਛਲੇ ਪਾਸੇ ਤੋਂ ਆਪਾਂ ਸਟਾਰਟ ਕਰਾਂਗੇ ਪਲੀਜ਼। ਦੂਸਰੀ ਬੇਨਤੀ ਇਹ ਹੈ ਕਿ 3290 ਸਾਊਥ ਮੇਨ ਸਟਰੀਟ ਗੁਰੂ ਘਰ ਹੈ। 3290 ਸਾਊਥ ਮੇਨ ਸਟਰੀਟ ਲਿਮਟ ਅਨੁਸਾਰ ਹੀ ਆਪਾਂ ਚਿਮਨੀ ਤੇ ਜਾ ਸਕਦੇ ਹਾਂ। ਕਰਦੀਆਂ ਫੈਮਲੀਆਂ ਹੀ ਥੋੜ੍ਹੀਆਂ ਤੇ ਜ਼ਿਆਦਾ ਉੱਥੇ ਰਸ਼ ਆਪਾਂ ਨਹੀਂ ਕਰਨਾ ਤੇ ਪਲੀਜ਼ ਦਰਸ਼ਨ ਕਰਕੇ ਆਪਾਂ ਗੁਰੂ ਘਰ ਜਾਣਾ ਹੈ 3290 ਸਾਊਥ ਮੇਨ ਸਟਰੀਟ ਤੇ। ਉੱਥੇ ਲੰਗਰ ਪਾਣੀ ਛਕਣਾ ਹੈ। ਉਸ ਤੋਂ ਉਪਰੰਤ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਅਤੇ ਅੰਤਮ ਅਰਦਾਸ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Oh.
ਜਾਂਦੇ ਨੇ ਜਿਸਮ ਤਾਂ ਪਰ ਆਤਮਾ ਅਮਰ ਹੈ ਜਿਹਦੇ ਅੰਗ ਸੰਗ ਪ੍ਰਭ ਹੈ ਉਹਨੂੰ ਫੇਰ ਕਿਸ ਦਾ ਡਰ ਹੈ ਸਤਿਨਾਮ ਸ੍ਰੀ ਵਾਹਿਗੁਰੂ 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 ਇਹੀ ਨਾਮ ਹੈ ਸਹਾਰਾ ਇਹੀ ਨਾਮ ਹੈ ਆਧਾਰਾ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਮੁੱਕ ਜਾਂਦੇ ਨੇ ਜਿਸਮ ਤਾਂ ਪਰ ਆਤਮਾ ਅਮਰ ਹੈ ਜਿਹਦੇ ਅੰਗ ਸੰਗ ਪ੍ਰਭ ਹੈ ਉਹਨੂੰ ਫੇਰ ਕਿਸ ਦਾ ਡਰ ਹੈ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ